ਹਜ਼ਾਮਾ ਬੋਲਦੇ ਨੇ। ਅਤੇ ਹਜ਼ਾਮਾ ਕੀ ਹੁੰਦਾ ਹੈ, ਕਿਉਂ ਕਰਦੇ ਹਾਂ, ਕੀ ਲੋੜ ਪਈ ਹੈ, ਕਿੱਥੋਂ ਸ਼ੁਰੂ ਹੋਇਆ, ਉਹਦੇ ਲਈ ਸਾਡੇ ਕੋਲ ਰਿਟਾਇਰਡ AMO ਡਾਕਟਰ ਬਲਵਿੰਦਰ ਪਾਲ ਸਿੰਘ ਜੀ ਹਾਜ਼ਰ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਸਵਾਗਤ ਡਾਕਟਰ ਸਾਹਿਬ। ਇਹਦੇ ਵਿੱਚ ਹੁੰਦਾ ਕੀ ਹੈ ਵੀ ਕਈ ਪੁਆਇੰਟ ਬਣੇ ਹੁੰਦੇ ਨੇ, ਉਹਨਾਂ ਪੁਆਇੰਟਾਂ ਉੱਤੇ ਅਸੀਂ ਕੱਟ ਲਗਾ ਕੇ ਉਹਨਾਂ ਵਿੱਚੋਂ ਗੰਦਾ ਖੂਨ ਕੱਢਦੇ ਹਾਂ। ਇਹ ਉਹੀ ਚੀਜ਼ ਹੈ ਜਿਹੜੀ ਪਹਿਲਾਂ ਮਤਲਬ ਕਿ ਜੋਕਾਂ ਲਗਾਏ ਕਰਦੇ ਸੀ, ਸਿੰਘੀਆਂ ਲਗਾਏ। ਰਮਨ ਹਸਪਤਾਲ ਹੈਗਾ, ਰਮਨ ਕੈਂਸਰ ਸੇਵਾ ਸੁਸਾਇਟੀ ਇੱਕ ਹੈਗੀ ਹੈ, ਅਤੇ ਉਸੇ ਸੁਸਾਇਟੀ ਦੇ ਕੋਲ ਅਸੀਂ ਫਿਰ ਪਹੁੰਚੇ। ਇੱਥੇ ਬਹੁਤ ਸਾਰੇ ਮਰੀਜ਼ ਜਿੱਥੇ ਕੈਂਸਰ ਦੀ ਬਿਮਾਰੀ ਤੋਂ ਠੀਕ ਹੋਏ ਨੇ, ਤਾਂ ਉੱਥੇ ਇੱਕ ਨਵਾਂ ਇਲਾਜ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਗਿਆ। ਅੱਜ ਕੱਲ੍ਹ ਇੱਕ ਗੱਲ ਪ੍ਰਚਲਿਤ ਹੋ ਗਈ ਹੈ ਕਿ ਜਿੰਨੇ ਲੋਕ ਉਨੀਆਂ ਬਿਮਾਰੀਆਂ, ਕਿਉਂਕਿ ਨਵੀਆਂ ਨਵੀਆਂ ਬਿਮਾਰੀਆਂ ਆ ਰਹੀਆਂ ਨੇ, ਜਿਵੇਂ ਜਿਵੇਂ ਸਾਡਾ ਖਾਣ ਪੀਣ ਦਾ ਢੰਗ ਬਦਲ ਰਿਹਾ ਹੈ, ਸਾਡਾ ਚੱਲਣ ਦਾ ਫਿਰਨ ਦਾ ਤੁਰਨ ਦਾ ਢੰਗ ਬਦਲ ਰਿਹਾ, ਤਿਵੇਂ ਤਿਵੇਂ ਜਾਂ ਇਹ ਕਹਿ ਲਈਏ ਵੀ ਜਿਵੇਂ ਜਿਵੇਂ ਤਕਨੀਕਾਂ ਵੱਧ ਰਹੀਆਂ ਨੇ, ਕਿਉਂਕਿ ਤਕਨੀਕਾਂ ਆਪਣੇ ਆਪ ਨੂੰ ਇਨਸਾਨ ਸੌਖਾ ਕਰਨ ਦੇ ਲਈ ਵੀ ਸਾਨੂੰ ਕੰਮ ਨਾ ਕਰਨਾ ਪਵੇ, ਨਵੀਆਂ ਤਕਨੀਕਾਂ ਦੀ ਖੋਜ ਕਰ ਰਿਹਾ। ਅਤੇ ਜਿਸ ਤਰ੍ਹਾਂ ਇਹ ਤਕਨੀਕਾਂ ਦੀ ਖੋਜ ਹੋ ਰਹੀ ਹੈ, ਤਿਵੇਂ ਤਿਵੇਂ ਜਿਹੜੀਆਂ ਬਿਮਾਰੀਆਂ ਦੇ ਵਿੱਚ ਵਾਧਾ ਹੋ ਰਿਹਾ, ਬਹੁਤ ਸਾਰੀਆਂ ਬਿਮਾਰੀਆਂ ਨਾਲ ਗ੍ਰਸਤ ਨੇ ਲੋਕ, ਅਤੇ ਉਹਨਾਂ ਲੋਕਾਂ ਨੂੰ ਰਾਹਤ ਦੇ ਲਈ ਸਾਇੰਸ ਵੀ ਤਰੱਕੀ ਕਰ ਰਹੀ ਹੈ, ਨਵੀਆਂ ਨਵੀਆਂ ਖੋਜਾਂ ਹੋ ਰਹੀਆਂ ਨੇ। ਅਤੇ ਇੱਕ ਹੋਰ ਖੋਜ ਬਾਰੇ ਅੱਜ ਤੁਹਾਨੂੰ ਦੱਸਣਾ ਹੈ, ਜਿਵੇਂ ਬਹੁਤ ਸਾਰੇ ਲੋਕ ਵੱਖ ਵੱਖ ਤਰ੍ਹਾਂ ਦੇ ਦਰਦਾਂ ਤੋਂ ਪਰੇਸ਼ਾਨ ਨੇ, ਲਗਭਗ 35-40 ਸਾਲ ਤੋਂ ਬਾਅਦ ਲੋਕਾਂ ਨੂੰ ਗੋਡਿਆਂ ਦਾ ਦਰਦ, ਪਿੱਠ ਦਾ ਦਰਦ, ਸਰਵਾਈਕਲ ਜਾਂ ਹੋਰ ਬਹੁਤ ਸਾਰੇ ਦਰਦ, ਹੋਰ ਬਹੁਤ ਸਾਰੀਆਂ ਬਿਮਾਰੀਆਂ ਚਿੰਬੜ ਜਾਂਦੀਆਂ ਨੇ, ਅਤੇ ਫਿਰ ਉਹਨਾਂ ਦੇ ਇਲਾਜ ਦੇ ਲਈ ਦਰ ਦਰ 'ਤੇ ਜਾਂਦੇ ਹਾਂ, ਡਾਕਟਰਾਂ ਕੋਲ ਫਿਰਦੇ ਹਾਂ, ਕਈ ਵਾਰ ਆਰਾਮ ਵੀ ਨਹੀਂ ਮਿਲਦਾ। ਅਤੇ ਅੱਜ ਅਸੀਂ ਆਏ ਹਾਂ ਮੋਗਾ ਵਿਖੇ, ਰਮਨ ਹਸਪਤਾਲ ਹੈਗਾ, ਰਮਨ ਕੈਂਸਰ ਸੇਵਾ ਸੁਸਾਇਟੀ ਇੱਕ ਹੈਗੀ ਹੈ, ਅਤੇ ਉਸੇ ਸੁਸਾਇਟੀ ਦੇ ਕੋਲ ਅਸੀਂ ਫਿਰ ਪਹੁੰਚੇ। ਇੱਥੇ ਬਹੁਤ ਸਾਰੇ ਮਰੀਜ਼ ਜਿੱਥੇ ਕੈਂਸਰ ਦੀ ਬਿਮਾਰੀ ਤੋਂ ਠੀਕ ਹੋਏ ਨੇ, ਤਾਂ ਉੱਥੇ ਇੱਕ ਨਵਾਂ ਇਲਾਜ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਗਿਆ, ਇਹਨੂੰ ਹਜ਼ਾਮਾ ਬੋਲਦੇ ਨੇ। ਅਤੇ ਹਜ਼ਾਮਾ ਕੀ ਹੁੰਦਾ ਹੈ, ਕਿਉਂ ਕਰਦੇ ਹਾਂ, ਕੀ ਲੋੜ ਪਈ ਹੈ, ਕਿੱਥੋਂ ਸ਼ੁਰੂ ਹੋਇਆ, ਉਹਦੇ ਲਈ ਸਾਡੇ ਕੋਲ ਰਿਟਾਇਰਡ AMO ਡਾਕਟਰ ਬਲਵਿੰਦਰ ਪਾਲ ਸਿੰਘ ਜੀ ਹਾਜ਼ਰ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਸਵਾਗਤ ਡਾਕਟਰ ਸਾਹਿਬ। ਥੈਂਕ ਯੂ ਜੀ, ਥੈਂਕ ਯੂ ਵੈਰੀ ਮੱਚ। ਡਾਕਟਰ ਸਾਹਿਬ, ਇਹ ਹਜ਼ਾਮਾ ਮੈਂ ਪਹਿਲੀ ਵਾਰ ਵੈਸੇ ਮੈਂ ਸੁਣਿਆ, ਹੋ ਸਕਦਾ ਜਿਹੜੇ ਮਰੀਜ਼ ਹੋਣਗੇ ਉਹਨਾਂ ਨੇ ਸੁਣਿਆ ਹੋਵੇ, ਪਰ ਪਰਮਾਤਮਾ ਦੀ ਚਲੋ ਕਿਰਪਾ ਵੀ ਅਸੀਂ ਇਸ ਬਿਮਾਰੀ ਨਾਲ ਅਜਿਹੀਆਂ ਨਾਲ ਅਜੇ ਨਹੀਂ ਕੋਈ ਸਾਨੂੰ ਆਈ, ਅਤੇ ਮੈਂ ਇਹ ਪਹਿਲੀ ਵਾਰ ਥੈਰੇਪੀ ਵੀ ਦੇਖ ਰਿਹਾ। ਕੀ ਹੈ ਜੀ ਹਜ਼ਾਮਾ? ਹਜ਼ਾਮਾ ਥੈਰੇਪੀ ਇੱਕ ਬਹੁਤ ਹੀ ਪ੍ਰਾਚੀਨ ਥੈਰੇਪੀ ਹੈਗੀ ਆ, ਜਿਸ ਦੇ ਨਾਲ ਬਲੱਡ ਦੇ ਵਿੱਚੋਂ ਟੌਕਸਿਨ ਚੀਜ਼ਾਂ ਬਾਹਰ ਕੱਢੀਆਂ ਜਾਂਦੀਆਂ ਨੇ, ਗੰਦੇ ਸੈੱਲ ਬਾਹਰ ਕੱਢੇ ਜਾਂਦੇ ਨੇ। ਇਹਦੇ ਵਿੱਚ ਹੁੰਦਾ ਕੀ ਹੈ ਵੀ ਕਈ ਪੁਆਇੰਟ ਬਣੇ ਹੁੰਦੇ ਨੇ, ਉਹਨਾਂ ਪੁਆਇੰਟਾਂ ਉੱਤੇ ਅਸੀਂ ਕੱਟ ਲਗਾ ਕੇ ਉਹਨਾਂ ਵਿੱਚੋਂ ਗੰਦਾ ਖੂਨ ਕੱਢਦੇ ਹਾਂ। ਐਕਚੁਲੀ ਇਹ ਥੈਰੇਪੀ ਜਿਹੜੀ ਸੀਗੀ ਆਯੁਰਵੇਦ ਵਿੱਚ ਵੀ ਇੱਕ ਰਕਤ ਮੋਕਸ਼ਣ ਦੇ ਨਾਲ ਨਾਲ ਜਾਂਦੀ ਜਾਂਦੀ ਸੀਗੀ, ਇਹ ਬਹੁਤ ਪੁਰਾਣੀ ਥੈਰੇਪੀ ਆ। ਮਿਡਲ ਈਸਟ ਵਿੱਚ ਇਹਨੂੰ ਹਜ਼ਾਮਾ ਥੈਰੇਪੀ ਕਿਹਾ ਜਾਂਦਾ। ਹਜ਼ਾਮਾ ਦਾ ਮਤਲਬ ਇਹ ਹੁੰਦਾ ਵੀ ਕੱਟ ਲਾ ਕੇ ਗੰਦਾ ਖੂਨ ਬਾਹਰ ਕਰਨਾ, ਖਾਸ ਖਾਸ ਪੁਆਇੰਟਾਂ ਤੋਂ ਔਰ ਖਾਸ ਖਾਸ ਰੋਗਾਂ ਵਿੱਚੋਂ। ਇਹ ਥੈਰੇਪੀ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਮਿਡਲ ਈਸਟ ਵਿੱਚ ਸੀਗੀ, ਹਜ਼ਰਤ ਮੁਹੰਮਦ ਸਾਹਿਬ ਨੇ ਇਹ ਥੈਰੇਪੀ ਚਲਾਈ ਸੀ, ਉਹਨਾਂ ਵੇਲਿਆਂ ਦੇ ਵਿੱਚ ਆਪਣੇ ਜਿੰਨੇ ਵੀ ਪੈਰੋਕਾਰ ਸੀਗੇ ਉਹਨਾਂ ਨੇ ਹੁਕਮ ਕੀਤਾ ਹੋਇਆ ਸੀ ਵੀ ਇਹ ਥੈਰੇਪੀ ਤੁਸੀਂ ਮਹੀਨੇ 'ਚ ਇੱਕ ਦੋ ਵਾਰ ਜ਼ਰੂਰ ਕਰਾਓ, ਤਾਂ ਕਿ ਬਲੱਡ ਸਾਫ਼ ਰਹੇ ਔਰ ਰੋਗਾਂ ਤੋਂ ਬਚਿਆ ਜਾ ਸਕੇ। ਜੀ ਜੀ, ਅੱਜ ਕੱਲ੍ਹ ਦੇ ਵਿੱਚ ਚਾਈਨੀ ਥੈਰੇਪੀ ਦਿਨ ਨਾਲ ਵੀ ਜਾਂਦੀ ਜਾਂਦੀ ਆ, ਇਹਨੂੰ ਵੈਟ ਕਪਿੰਗ ਕਿਹਾ ਜਾਂਦਾ ਔਰ ਡਰਾਈ ਕਪਿੰਗ ਕਿਹਾ ਜਾਂਦਾ। ਅੱਛਾ, ਈਵਨ ਕਿ ਫਿਜੀਓਥੈਰੇਪੀ ਵਿੱਚ ਵੀ ਇਹ ਥੈਰੇਪੀ ਨੂੰ ਮਾਨਤਾ ਮਿਲੀ ਹੋਈ ਆ। ਅੱਛਾ ਜੀ, ਹਾਂ, ਇਸ ਇਹਦੇ ਨਾਲ ਕਾਫ਼ੀ ਤਰ੍ਹਾਂ ਦੇ ਰੋਗ ਜਿਹੜੇ ਨੇ ਇੱਕਦਮ ਠੀਕ ਹੋ ਜਾਂਦੇ ਨੇ। ਕਿਵੇਂ ਕਿਵੇਂ ਦੇ ਰੋਗ ਨੇ ਜੀ ਉਹ? ਜਿਵੇਂ ਆਪਾਂ ਸਰਵਾਈਕਲ ਹੈ, ਸਰਵਾਈਕਲ ਨਾਲ ਬਲੋਕੇਜ ਹੋ ਜਾਂਦੀ ਹੈ, ਮਣਕੇ ਦੱਬ ਜਾਂਦੇ ਨੇ, ਠੀਕ ਹੈ, ਡਿਸਕ ਦੀ ਪ੍ਰੋਬਲਮ ਆ ਜਾਂਦੀ ਆ, ਜਿਵੇਂ ਸ਼ਟਕਾ ਪੇਨ ਆ ਜਾਂਦੀ ਆ, ਇਹ ਇੱਕ ਦੋ ਥੈਰੇਪੀਆਂ ਨਾਲ ਹੀ ਠੀਕ ਹੋ ਜਾਂਦੀ ਆ। ਈਵਨ ਕਿ ਅਸੀਂ ਇਹ ਵੀ ਦੇਖਿਆ ਹੋਇਆ ਮਾਈਗ੍ਰੇਨ ਦੀ ਪ੍ਰੋਬਲਮ ਜਿਹੜੀ ਦਵਾਈਆਂ ਖਾਣ ਨਾਲ ਠੀਕ ਨਹੀਂ ਹੁੰਦੀ, ਇਸ ਥੈਰੇਪੀ ਨਾਲ ਇਮੀਡੀਏਟਲੀ ਫਰਕ ਪੈਂਦਾ, ਆਰਾਮ ਉਹਦਾ, ਉਹ ਠੀਕ ਹੋ ਜਾਂਦੀ ਆ।
ਈਵਨ ਕਿ ਕਈਆਂ ਦਾ ਬਲੱਡ ਪ੍ਰੈਸ਼ਰ ਘਟਦਾ ਹੀ ਨਹੀਂ ਜੀ, ਬਲੱਡ ਪ੍ਰੈਸ਼ਰ ਵਿੱਚ ਵੀ ਇਹ ਥੈਰੇਪੀ ਬਹੁਤ ਕੰਮ ਕਰਦੀ ਹੈ। ਅੱਛਾ ਜੀ, ਅਤੇ ਜਿਵੇਂ ਹੁਣ ਇਹ ਬਹੁਤ ਸਾਰੇ ਇੱਥੇ ਦੇਖਿਆ ਪੇਸ਼ੈਂਟ ਤੁਸੀਂ ਪਾਏ ਹੋਏ ਨੇ, ਤਾਂ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਚਾਹੁੰਦੇ ਹੋਣਗੇ, ਬਹੁਤ ਦੂਰ ਤੋਂ ਵੀ ਵੀਡੀਓ ਵੇਖਦੇ ਹੋਣਗੇ, ਕਿ ਉਹਨਾਂ ਨੂੰ ਮੋਗਾ ਹੀ ਆਉਣਾ ਪਏਗਾ ਜਾਂ ਵੱਖ ਵੱਖ ਹਸਪਤਾਲਾਂ ਦੇ ਵਿੱਚ ਇਹ ਥੈਰੇਪੀ ਹੈਗੀ ਹੈ ਜੀ? ਐਕਚੁਅਲੀ ਸਟਾਰਟਿੰਗ ਵਿੱਚ ਪੰਜਾਬ ਵਿੱਚ ਤਾਂ ਸ਼ਾਇਦ ਮੈਨੂੰ ਇਹ ਨਹੀਂ ਪਤਾ ਵੀ ਕੋਈ ਹੋਰ ਸੈਂਟਰ ਹੋਏਗਾ, ਕੋਈ ਸਾਡੇ ਡਾਕਟਰ ਹਰਪਿੰਦਰ ਸਿੰਘ ਨੇ ਬੜੀ ਮਿਹਨਤ ਕਰਕੇ ਥੈਰੇਪੀ ਦੀ ਖੋਜ ਕਰਕੇ ਫਿਰ ਦੁਬਾਰਾ ਸਟਾਰਟ ਕੀਤੀ ਹੋਈ ਆ ਜੀ। ਈਵਨ ਕਿ ਸਾਊਥ ਵਿੱਚ ਕਾਫੀ ਥੈਰੇਪੀ ਚੱਲਦੀ ਆ, ਸਾਊਥ ਵਿੱਚ ਲੋਕ ਕਰਵਾਉਂਦੇ ਵੀ ਹੈਗੇ ਨੇ, ਬਟ ਪੰਜਾਬ ਵਿੱਚ ਤਾਂ ਸਾਡੇ ਕੋਲ ਇੱਕ ਇਹੋ ਸੈਂਟਰ ਹੈ ਜਾਂ ਕੁਹਾੜੇ ਹੈ, ਅਸੀਂ ਉੱਥੇ ਥੈਰੇਪੀ ਕਰਦੇ ਹਾਂ, ਬਾਕੀ ਹੋਰਨਾਂ ਬਾਰੇ ਕੋਈ ਪਤਾ ਨਹੀਂ, ਕੋਈ ਕਰਦੇ ਹੋਣ ਜਾਂ ਨਾ ਕਰਦੇ ਉਹਨਾਂ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈਗਾ। ਇਹ ਉਹੀ ਚੀਜ਼ ਹੈ ਜਿਹੜੀ ਪਹਿਲਾਂ ਮਤਲਬ ਕਿ ਜੋਕਾਂ ਲਗਾਏ ਕਰਦੇ ਸੀ, ਸਿੰਗੀਆਂ ਲਗਾਏ? ਹਾਂ, ਇਹ ਉਸੇ ਚੀਜ਼ ਦਾ ਇੱਕ ਰੂਪ ਹੈ, ਜਿਵੇਂ ਸਿੰਗੀਆਂ ਲਾਉਣੀਆਂ, ਜੋਕਾਂ ਲਾਉਣੀਆਂ, ਪੱਚ ਲਾਉਣੇ, ਉਹ ਥੈਰੇਪੀ ਹੀ ਇਹਨੂੰ ਇੱਕ ਨਵੇਂ ਮਾਡਰਨ ਰੂਪ ਦੇ ਵਿੱਚ ਤਿਆਰ ਕੀਤਾ ਗਿਆ। ਈਵਨ ਕਿ ਚਾਈਨੀਜ਼ ਥੈਰੇਪੀ ਬੜੀ ਪੁਰਾਣੀ ਹੈਗੀ ਹੈ, ਚਾਈਨਾ ਵਿੱਚ ਵੀ ਇਹ ਥੈਰੇਪੀ ਹੁਣ ਬਹੁਤ ਪ੍ਰਚਲਿਤ ਹੈ, ਈਵਨ ਕਿ ਯੂਰਪ ਵਿੱਚ ਵੀ ਇਹ ਥੈਰੇਪੀ ਬਹੁਤ ਪ੍ਰਚਲਿਤ ਹੈਗੀ ਹੈ। ਜਿੱਥੇ ਕੋਈ ਦਰਦ ਬਿਲਕੁਲ ਠੀਕ ਨਹੀਂ ਹੁੰਦੀ, ਇਮੀਜੀਏਟਲੀ ਉੱਥੋਂ ਅਸੀਂ ਗੰਦਾ ਖੂਨ ਕੱਢ ਦਿੰਦੇ ਹਾਂ ਔਰ ਦਰਦ ਆਲਮੋਸਟ ਠੀਕ ਹੋ ਜਾਂਦੀ ਹੈ। ਤੁਸੀਂ ਹੁਣ ਇੱਕ ਗੱਲ ਕਹੀ ਸੀ ਵੀ ਇਹ ਖਾਸ ਕਿਸਮ ਦੀ ਥੈਰੇਪੀ ਖਾਸ ਕਿਸਮ ਦੇ ਲੋਕਾਂ ਲਈ, ਉਹ ਕਿਹੜੇ ਖਾਸ ਕਿਸਮ ਦੇ ਲੋਕ ਨੇ ਜਾਂ ਕਿਹੜੇ ਲੋਕ ਨੇ ਜਿਹੜੇ ਨੂੰ ਵਰਤ ਨਹੀਂ ਸਕਦੇ ਜੀ? ਐਕਚੁਅਲੀ ਇਹਦੇ ਹਰ ਥੈਰੇਪੀ ਦਾ ਕੋਈ ਨਾ ਕੋਈ ਸਾਈਡ ਇਫੈਕਟ ਵੀ ਹੁੰਦੇ ਨੇ, ਕਿਸੇ ਨੂੰ ਤਾਂ ਅਫੈਕਟ ਕਰਦੀ ਹੈ, ਕਿਸੇ ਨੂੰ ਨਹੀਂ ਵੀ ਕਰਦੀ। ਮੋਸਟਲੀ 10 ਸਾਲ ਦੇ ਉੱਤੋਂ ਘੱਟ ਬੱਚੇ ਨੂੰ ਅਸੀਂ ਥੈਰੇਪੀ ਨਹੀਂ ਕਰਨ ਦੀ ਸਲਾਹ ਨਹੀਂ ਦਿੰਦੇ, ਈਵਨ ਤਾਂ 70 ਸਾਲ ਦੇ ਉੱਪਰ ਵਾਲਾ ਕੋਈ ਬਜ਼ੁਰਗ ਹੈ ਉਹਨੂੰ ਵੀ ਥੈਰੇਪੀ ਕਰਨ ਦੀ ਸਲਾਹ ਨਹੀਂ ਦਿੰਦੇ। ਮੋਸਟ ਪ੍ਰੋਬਲੀ ਆਪਾਂ ਕੈਂਸਰ ਵਿੱਚ ਜਾਂ ਡਾਇਬਟੀ ਵਿੱਚ ਵੀ ਇਹ ਥੈਰੇਪੀ ਨਹੀਂ ਕਰਦੇ। ਹਾਂ, ਜਿੱਥੇ ਕੋਈ ਬਹੁਤ ਜ਼ਰੂਰ ਹੋਵੇ ਉੱਥੇ ਹੀ ਇਹ ਥੈਰੇਪੀ ਨੂੰ ਅਸੀਂ ਕਰਦੇ ਹਾਂ ਜੀ। ਜੀ, ਅਤੇ ਜਿਵੇਂ ਤੁਸੀਂ 70 ਸਾਲ ਦੇ ਜਿਹੜੇ ਹੈਗੇ ਆ ਲੋਕ, 70 ਸਾਲ ਦੀ ਉਮਰ ਤੋਂ ਉੱਤੇ ਦੇ ਨੇ ਜਾਂ 10 ਸਾਲ ਤੋਂ ਥੱਲੇ ਨੇ, ਉਹਨਾਂ ਦਾ ਕਾਰਨ ਕੀ ਹੈ ਵੀ ਆਪਾਂ ਉਹਨਾਂ ਨੂੰ ਕਿਉਂ ਨਹੀਂ ਕਰਨੀ? ਐਕਚੁਅਲੀ ਕਿਉਂਕਿ ਬੋਡੀ ਦਾ ਇਮਿਊਨ ਸਿਸਟਮ ਜਿਹੜਾ ਉਸ ਲੈਵਲ ਦਾ ਨਹੀਂ ਹੁੰਦਾ, ਇਸ ਵਾਸਤੇ ਕੋਈ ਨਾ ਕੋਈ ਕੰਪਲੀਕੇਸ਼ਨ ਹੋ ਸਕਦੀ ਹੈ, ਇਸ ਵਾਸਤੇ ਅਸੀਂ ਉਹਨਾਂ ਨੂੰ ਨਾ ਕਰਨ ਦੀ ਮਨਾਹੀ ਕਰ ਦਿੰਦੇ ਹਾਂ। ਕੋਈ ਨਾ ਕੋਈ ਛੋਟੇ ਮੋਟੇ ਸਾਈਡ ਇਫੈਕਟ ਵੀ ਇਹਦੇ ਨਾਲ ਹੋ ਸਕਦੇ ਨੇ ਜੀ, ਲਾਈਕ ਜਿਵੇਂ ਕੋਈ ਇਨਫੈਕਸ਼ਨ ਹੋ ਗਿਆ ਹੈ ਨਾ, ਕੋਈ ਬਲੱਡ ਘੱਟ ਜਾਂਦਾ, ਇਸ ਕਰਕੇ ਉਹਨਾਂ ਵਾਸਤੇ ਅਸੀਂ ਇਹ ਪ੍ਰੈਫਰ ਨਹੀਂ ਕਰਦੇ। ਇਹ ਥੈਰੇਪੀ ਜਿਵੇਂ ਲੋਕ ਕਹਿੰਦੇ ਆ ਵੀ ਯਾਰ ਇਹਦੇ ਨਾਲ ਤਾਂ ਖੂਨਦਾਨ ਹੀ ਕਰ ਲਓ ਉਹੀ ਚੰਗਾ, ਅਤੇ ਖੂਨਦਾਨ ਕਰਨ ਅਤੇ ਇਹ ਖੂਨ ਕੱਢਣ 'ਚ ਫਰਕ ਕੀ ਹੈ? ਐਕਚੁਅਲੀ ਖੂਨਦਾਨ ਜਿਹੜਾ ਕਰਨਾ ਹੁੰਦਾ ਉਹ ਇੱਕ ਵੱਖਰਾ ਕੰਮ ਹੈਗਾ, ਇੱਕ ਬਹੁਤ ਵੱਡਾ ਇੱਕ ਨੋਬਲ ਕੌਜ ਹੈਗਾ। ਉਹ ਐਕਚੁਅਲੀ ਅਸੀਂ ਵੇਨ ਦੇ ਵਿੱਚੋਂ ਹੀ ਖੂਨ ਨੂੰ ਐਕਸਟ੍ਰੈਕਟ ਕਰਦੇ ਹਾਂ, ਕੱਢਦੇ ਹਾਂ, ਤੋਂ ਬਾਕੀ ਉਸ ਤੋਂ ਬਾਅਦ ਲੋਕਾਂ ਨੂੰ ਡੋਨੇਟ ਕਰਦੇ ਹਾਂ। ਇਹਦੇ ਵਿੱਚ ਵੱਖਰੇ ਵੱਖਰੀ ਜਗ੍ਹਾ ਤੋਂ ਪੁਆਇੰਟ ਬਣੇ ਹੁੰਦੇ ਨੇ, ਉਹਨਾਂ ਪੁਆਇੰਟਾਂ ਵਿੱਚੋਂ ਹੀ ਖੂਨ ਨੂੰ ਕੱਢਣਾ ਪੈਂਦਾ ਤਾਂ ਕਿ ਉਸ ਏਰੀਏ ਦੇ ਵਿੱਚ ਬਲੱਡ ਦਾ ਫਲੋ ਵੱਧ ਜਾਵੇ ਔਰ ਉੱਥੋਂ ਦੇ ਜਿੰਨੇ ਛੋਟੇ ਮੋਟੇ ਰੋਗ ਨੇ ਠੀਕ ਹੋ ਜਾਣ। ਜਿਵੇਂ ਆਪਾਂ ਵੇਖੋ ਨਾ ਕਿਤੇ ਬਲੱਡ ਸਰਕਲ ਰੁਕਿਆ ਹੋਇਆ, ਉੱਥੇ ਸਟੋਪ ਬਲੋਕੇਜ ਹੋ ਜਾਂਦੀ ਨੇ, ਉਸ ਜਗ੍ਹਾ 'ਤੇ ਸਵੈਲਿੰਗ ਹੋ ਜਾਏਗੀ, ਪੇਨ ਹੋ ਜਾਏਗੀ। ਬਲੱਡ ਸਹੀ ਤਰੀਕੇ ਨਾਲ ਸੈਲਸ ਨੂੰ ਮਿਲਦਾ ਰਹੇ, ਔਰਗਨਸ ਨੂੰ ਮਿਲਦਾ ਰਹੇ, ਅਤੇ ਬੋਡੀ ਹੈਲਦੀ ਔਰ ਸਵਸਥ ਰਹਿੰਦੀ ਹੈ। ਜਿਵੇਂ ਅੱਜ ਕੱਲ੍ਹ ਲੋਕਾਂ ਦਾ ਬਹੁਤ ਕੋਲੈਸਟ੍ਰੋਲ ਵਧਿਆ ਹੋਇਆ, ਉਵੇਂ ਦੀਆਂ ਬਿਮਾਰੀਆਂ ਦੇ ਲਈ ਇਹ ਫਾਇਦੇਮੰਦ ਹੈ ਜੀ? ਕੋਲੈਸਟ੍ਰੋਲ ਵਾਸਤੇ ਵੀ ਇਹ ਬਹੁਤ ਫਾਇਦੇਮੰਦ ਹੈ। ਬਲੱਡ ਦੇ ਵਿੱਚੋਂ ਕਿਸੇ ਨਾ ਕਿਸੇ ਰੂਪ ਵਿੱਚ ਕੋਲੈਸਟ੍ਰੋਲ ਵੀ ਬਾਹਰ ਆਉਂਦਾ ਵਾ, ਈਵਨ ਕੈਲਸ਼ੀਅਮ ਵੀ ਬਾਹਰ ਆ ਜਾਂਦਾ, ਅਤੇ ਉਹਦਾ ਬਲੱਡ ਦਾ ਫਲੋ ਜਿਹੜਾ ਨੋਰਮਲ ਹੋਣ ਜਾਣ ਕਰਕੇ ਫਿਰ ਬਲੱਡ ਦੇ ਹਾਰਟ ਅਟੈਕ ਦੀ ਪ੍ਰੋਬਲਮ ਘੱਟ ਜਾਂਦੀ ਹੈ ਜੀ। ਬਹੁਤ ਸ਼ੁਕਰੀਆ ਡਾਕਟਰ। ਥੈਂਕ ਯੂ ਜੀ, ਥੈਂਕ ਯੂ, ਮਿਹਰਬਾਨੀ ਜੀ। ਇਹ ਸਨ ਡਾਕਟਰ ਬਲਵਿੰਦਰ ਪਾਲ ਸਿੰਘ ਜੀ, ਰਿਟਾਇਰਡ AMO, ਆਯੁਰਵੈਦਿਕ ਮੈਡੀਕਲ ਆਫਿਸਰ ਰਿਟਾਇਰਡ ਨੇ, ਜਿਨ੍ਹਾਂ ਦੇ ਵੱਲੋਂ ਇਹ ਸਾਰੀ ਥੈਰੇਪੀ ਬਾਰੇ ਜਾਣਕਾਰੀ ਦਿੱਤੀ ਗਈ ਹੈ। ਪਰ ਜਿਹੜੇ ਮਰੀਜ਼ ਹੁੰਦੇ ਨੇ, ਅਸੀਂ ਤੰਦਰੁਸਤ ਹਾਂ, ਅਸੀਂ ਉਹਨੇ ਇੱਕ ਸਵਾਲ ਕਰ ਸਕਦੇ ਹਾਂ, ਮਰੀਜ਼ ਦੇ ਕੋਲ ਬਹੁਤ ਸਵਾਲ ਹੁੰਦੇ ਨੇ, ਬਹੁਤ ਕੁਝ ਪੁੱਛਣਾ ਚਾਹੁੰਦੇ ਨੇ, ਤਾਂ ਅਸੀਂ ਨੰਬਰ ਵੀ ਡਿਸਪਲੇ ਕਰ ਰਹੇ ਹਾਂ ਡਾਕਟਰ ਸਾਹਿਬ ਦਾ, ਤੁਸੀਂ ਸਿੱਧੇ ਤੌਰ 'ਤੇ ਰਾਬਤਾ ਕਰਕੇ ਆਪਣੇ ਸਵਾਲ ਜਿਹੜੇ ਹੈਗੇ ਆ ਉਹ ਪੁੱਛ ਸਕਦੇ ਹੋ। ਅਤੇ ਇਹ ਥੈਰੇਪੀ ਬਾਰੇ ਜਿੰਨੀ ਕੁ ਜਾਣਕਾਰੀ ਡਾਕਟਰ ਸਾਹਿਬ ਨੇ ਦਿੱਤੀ, ਮੇਰੇ ਖਿਆਲ ਸੰਤੁਸ਼ਟ ਤੁਸੀਂ ਸਾਰੇ ਹੋਵੋਗੇ। ਅਤੇ ਕਿਸ ਤਰ੍ਹਾਂ ਦੇ ਸਾਈਡ ਇਫੈਕਟ ਕਿਹਨੂੰ ਨਹੀਂ ਕਰਵਾਉਣਾ ਚਾਹੀਦਾ ਜਾਂ ਹੋਰ ਕੋਈ ਜਿਹੜੇ ਵੀ ਸਵਾਲ ਹੈਗੇ ਆ, ਉਹ ਤੁਸੀਂ ਆਪਣੇ ਸਵਾਲ ਸਿੱਧਾ ਫੋਨ 'ਤੇ ਰਾਬਤਾ ਕਰਕੇ ਪੁੱਛ ਸਕਦੇ ਹੋ। ਅਤੇ ਜਗਦੀਪ ਸਿੰਘ ਥਲਿੰਦ, ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਿੰਦਰਜੀਤ ਕੌਰ ਹੈ, ਪਿੰਡ ਰਕਵਾ, ਜ਼ਿਲ੍ਹਾ ਲੁਧਿਆਣਾ ਤੋਂ ਬੋਲ ਰਹੀ ਹਾਂ ਮੈਂ। ਮੈਨੂੰ ਜੀ ਮਲਟੀਪਲ ਮਾਇਲੋਮਾ ਦੀ ਸ਼ਿਕਾਇਤ ਸੀਗੀ। ਮੈਨੂੰ 3 ਕੁ ਸਾਲ ਪਹਿਲਾਂ ਪਤਾ ਚੱਲਿਆ ਇਸ ਦੇ ਬਾਰੇ 'ਚ। ਉਸ ਤੋਂ ਪਹਿਲਾਂ ਮੈਂ ਬਹੁਤ ਡਾਕਟਰਾਂ ਕੋਲ ਬਹੁਤ ਫਿਰੀ ਹਾਂ, ਗੁੜਗਾਓਂ ਗਈ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਵੱਡੇ ਵੱਡੇ ਹੋਸਪਿਟਲ ਦੇ ਵਿੱਚ ਗਈ, ਜਿੱਥੋਂ ਕਿ ਮੈਨੂੰ ਡਾਕਟਰ ਸਾਹਿਬ ਨੇ ਬਹੁਤ ਮਹਿੰਗਾ ਇਲਾਜ ਦੱਸਿਆ ਸਾਰਿਆਂ ਨੇ। ਅਤੇ ਉਸ ਤੋਂ ਬਾਅਦ ਫਿਰ ਮੈਨੂੰ ਕਿਸੇ ਨੇ ਇੱਥੋਂ ਪਤਾ ਚੱਲਿਆ ਸਾਨੂੰ ਲੁਧਿਆਣੇ ਤੋਂ ਹੀ ਕਿ ਕੁਹਾੜੇ ਰਮਨ ਕੇਅਰ ਸੈਂਟਰ ਹੈ, ਕੈਂਸਰ ਕੇਅਰ ਸੈਂਟਰ। ਫਿਰ ਅਸੀਂ ਉੱਥੇ ਗਏ ਡਾਕਟਰ ਹਰਵਿੰਦਰ ਸਿੰਘ ਜੀ ਕੋਲ, ਅਤੇ ਇੱਥੋਂ ਫਿਰ ਮੈਂ 6-7 ਮਹੀਨੇ ਦਵਾਈ ਖਾਧੀ ਹੈ। ਦਵਾਈ ਖਾ ਕੇ ਫਿਰ ਮੈਂ ਬਿਲਕੁਲ ਨੋਰਮਲ ਹੋ ਗਈ, ਮੇਰੇ ਸਾਰੇ ਟੈਸਟ ਜਿਹੜੀਆਂ ਰਿਪੋਰਟਸ ਸਾਰੀਆਂ ਨੋਰਮਲ ਆਈਆਂ ਨੇ।